ਕੱਲੀ ਅਜ ਅੱਬਾ ਜੀ ਕੀ ਕਰਾਂ ਕੱਲੀ ਹੋਣਾ ਵਾ ਮੈਨੂੰ ਤਾਂ ਉਹਨੇ ਬੰਦੇ ਨੇ ਜ਼ਲੀਲ ਕਰ ਦਿੱਤਾ ਪਤਾ ਨਹੀਂ ਤੁਸੀਂ ਕੀ ਵੇਖ ਕੇ ਉਹਨਾਂ ਨਾਲ ਵਿਆਹ ਕੀਤਾ ਸੀ ਮੇਰਾ ਉਹ ਰੁਕ ਜਾ ਮਗਰ ਲੈ ਪਰੇ ਹਾਂ ਰੁਕ ਜਾ ਗੱਲ ਤੋਂ ਕੀ ਹੋਇਆ ਇਹਨੇ ਪੁੱਛੋ ਕੀ ਹੋਇਆ ਵੀ ਇਹਨੇ ਪੁੱਛੋ ਓਏ ਆ ਦੋ ਇੱਟਾਂ ਹੀ ਨਹੀਂ ਆਇਆ ਤੂੰ ਓਏ ਯਾਰ ਇਹ ਹੀ ਚੁੱਕਦਾ ਓਏ ਪੱਲਾ ਰੱਖ मकान भी वेखो जिन्हें मैं अपना भी नहीं कह सकती किराए दे मकान दे बिठाया मैनू मैनू कला छड़ के ना जाई मेरा होर कौन ही दुनिया ते ओ मैं तेरे लिए मेहनत करके लियावांगा हर चीज लेके आवांगा पर पेकियां ते ना जाई आ वेख मेरे हाथ बद्दे अज जावांगे ते कम ते कमावांगे अपनी सवाई नू पैसे असी पड़ावांगे ते दिला होने रोवी ना शाम नु तंग ना करे तू नहीं मैं करदा तू दस की काम करना मैं काम इटा लेनी है इटा इटा मैं इटा लेके आंदा पिया दो इटा ही नहीं आया तू यार यही चुकिया मैं ओ बिना वजन है इना दा यार मैं तो थक पिया दो इटा इना नु इत्थे रख ओथे ना रख इना नु ओ मेनू पानी पियाओ पहले ओ पानी तू दो इटा ले आके थक गया वा ओ आहो मैं वजन चुक के लाया वे किथु लेके आया यार पानी पियाओ मेनू मैं पानी पीना पानी नहीं इटा लिया इत्थे इटा लेके आ पहले पहले पानी पियोना फिर मैं इटा लेके ओए नु पिला पानी मरदा ही किते सिर पेंदा ही अपने ओ पानी पिला पिला पानी इनु ओए पानी ओ तू नशे तू नशेई ता नहीं ओ नहीं नहीं मैं सही हां ले तू नशेई हां पानी पिला इनु पानी पानी पियाओ हाय ओ मिस्त्री हां जेड़ा मैं काम कीता मेनू पैसे दे मैं घर जाना पैसे कादे दईए तेनू आ मैं इटा नहीं चुकियां इटे वापस रखया जाके क्यों वापस रखा मैं इतनी मेहनत नाल चुक ले आंदियां मेनू प्यास लाग गई हुन तू कहना वापस रख दे तेनू शाम नु मिलने इदा नहीं मिलने पैसे ओ भाई मेनू पैसे दे मैं पैसे लेके जाने आ पानी पी दे घर जा पानी पीला पानी तसल्ली आ दे तेनू पानी पी दे घर जा मैं पानी भी नहीं पीना मेनू पहले पैसे दे ये पैसे तेन शाम नु मिलने हैं हुन नहीं मिलने मैं पैसे नहीं ना देने वो दो इटा दे कादे पैसे देने तेन ओ मैं लेने आ मेनू पैसे दियो ने तो मैं थोड़ी कोई चीज चोक के ले के ना इनु इथे रख इथे रख इनु की गल है तेनु इनु पे मैं काम कर जा परे पता नहीं टकड़ा ही है साले चक्की जाना क्यों चकदा पे परे चल जा परे बंद करो इनु ओ मेरी ये चक्का बंदा सा टक रिया ओ मेरी गल सुनो यार की हो गया मैं तो काम कीता मेनू पैसे चल निकल जा मैं थोड़ा बाल ही चोक के मैं सा मेनू दिहाड़ी नहीं ना देनी चोर नहीं तू गल मैं तेन खान डेया नहीं चोर यार की हो गया है की ए बाला ए पुछ के ले आया ओ यार पैसे नहीं देन दे मेरे मैं दिहाड़ी लाई है तां दे पैसे नहीं दे एक मिनट दे हौसले ना खड़ा होके सीधा होके खड़ा होके गल दस मेरी मेरी गल सुन ना मैं उत्थे दिहाड़ी कीती अच्छा ठीक है मैं इटा चुक चुक थक पिया
ਉਹਨਾਂ ਨੇ ਮੈਨੂੰ ਪੈਸੇ ਨਹੀਂ ਦਿੱਤੇ ਮੈਂ ਬਾਲਾ ਚੁੱਕ ਲਿਆ ਉਹ ਟਾਈਮ ਕਿਹੜਾ ਹੋਇਆ ਕਿਹੜੀ ਤੂੰ ਗੇਟ ਪਿੱਛੇ ਦੀ ਕਿਹੜੇ ਪੈਸੇ ਮੰਗਣ ਨੇ ਯਾਰ ਪੈਸੇ ਦਿਓ ਤੇ ਉਹ ਤੇ ਕੋਈ ਦਿਹਾੜੀ ਲਾ ਸੀ ਪੂਰੀ ਦਿਹਾੜੀ ਲਾ ਤੈਨੂੰ ਪੈਸੇ ਮਿਲ ਗਏ ਉੱਥੋਂ ਤੂੰ ਬਾਲਾ ਚੁੱਕ ਕੇ ਦੌੜਨ ਡਿਆ ਉੱਧਰ ਨੂੰ ਮੈਂ ਜਿਹੜੀ ਅਜਤਾ ਚੁੱਕੀਆਂ ਨਾ ਉਹਨਾਂ ਦੇ ਇਸੇ ਦਾ ਬਾਲਾ ਆ ਗਿਆ ਤੁਸੀਂ ਆਪਣਾ ਕਰੋ ਮੈਨੂੰ ਉਹ ਟਾਈਮ ਕਿਹੜਾ ਹੁੰਦਾ ਇੱਧਰ ਖਲੋ ਮੈਂ ਤੈਨੂੰ ਮਦਰ ਦੋ ਧੌਣ ਚ ਮਾਰੀਆਂ ਮੇਰੀ ਗੱਲ ਸੁਣ ਕੀ ਹੋ ਗਿਆ ਆਪਣੀ ਗੱਲ ਸੁਣ ਉਹ ਗੱਲ ਸੁਣ ਉਹ ਭਾਈ ਗੱਲ ਸੁਣ ਅਤੇ ਦੋਸ਼ ਬੜਾ ਮਾਰੀਆਂ ਇੱਧਰ ਉਹ ਯਾਰ ਉਹ ਗੱਲ ਸੁਣ ਖਲੋ ਹੌਸਲੇ ਨਾਲ ਗੱਲ ਫੜ ਮੈਨੂੰ ਛੱਡ ਦੇ ਮੈਨੂੰ ਜਾਣ ਦੇ ਯਾਰ ਮੇਰੇ ਉੱਤੇ ਤੂੰ ਬਾਲਾ ਚੁੱਕਿਆ ਕਿਉਂ ਆ ਸਾਡੀਆਂ ਦੇ ਅੱਗੇ ਬਹੁਤ ਚੀਜ਼ਾਂ ਚੁੱਕੀਆਂ ਹੋਈਆਂ ਮੈਂ ਤੈਨੂੰ ਦੱਸਾਂ ਅੱਜ ਤੂੰ ਕਾਬੂ ਆਇਆ ਤੇ ਇੱਧਰ ਇੱਧਰ ਮੂੰਹ ਕਰ ਉਹ ਮੈਂ ਯਕੀਨ ਮੈਂ ਤੂੰ ਕਸਮ ਲੈ ਲਓ ਮੈਂ ਕੁਛ ਨਹੀਂ ਚੁੱਕਿਆ ਮੈਂ ਤਾਂ ਬਸ ਅੱਜ ਕੰਮ ਤੇ ਆਇਆ ਸੀ ਤੇ ਮੈਨੂੰ ਉਹਨਾਂ ਨੇ ਓਏ ਆ ਪੁੱਛੀ ਜਿਹੜੀ ਕੈਮਰੇ 'ਚ ਆਈ ਮੈਂ ਤੈਨੂੰ ਦੱਸਾਂ ਗੱਲ ਸੁਣੀ ਦੇ ਇਹ ਪੁੱਛੀ ਉੱਤੇ ਕੈਮਰੇ 'ਚ ਆਈ ਆ ਉਹ ਯਾਰ ਮੈਂ ਅੱਜ ਸਿਰਫ ਚੁੱਕਿਆ ਤੁਸੀਂ ਲੈ ਲਓ ਅੱਜ ਹੀ ਨਹੀਂ ਚੁੱਕਿਆ ਤੂੰ ਕਈ ਦਫਾ ਤੂੰ ਚੀਜ਼ਾਂ ਚੁੱਕੀਆਂ ਮੈਂ ਤੈਨੂੰ ਦੱਸਾਂ ਉਹ ਭਾਈ ਮੈਨੂੰ ਜਾਣ ਦਿਓ ਮੈਂ ਕੁਛ ਨਹੀਂ ਤੇਰਾ ਚੁੱਕਿਆ ਮੈਂ ਉਹ ਤੂੰ ਚੰਗਾ ਭਲਾ ਹੱਟਾ ਖੱਟਾ ਹੋ ਗਿਆ ਖੋਤਿਆ ਉਹ ਚੰਗਾ ਭਲਾ ਹੋ ਗਿਆ ਬੋਲਦਾ ਨਹੀਂ ਉਹ ਯਾਰ ਮੈਂ ਜਿਹੜੇ ਵੀ ਕੰਮ ਕਰਦਾ ਮੈਨੂੰ ਉਸ ਜੀ ਘਾਟਾ ਪੈ ਜਾਂਦਾ ਦਿਹਾੜੀ ਲਾਉਣ ਆਇਆ ਤੇ ਆਹ ਵੇਖ ਬਾਲਾ ਚੁੱਕ ਲੈ ਆ ਯਾਰ ਫੜੋ ਇੱਕ ਮੈਨੂੰ ਜਾਣ ਦਿਓ ਯਾਰ ਫੜਦੇ ਦੱਸ ਤੈਨੂੰ ਪਰੇਸ਼ਾਨੀ ਕੀ ਆ ਤੂੰ ਕਮਾਨ ਚੰਗਾ ਭਲਾ ਬੰਦਾ ਤੂੰ ਕਮਾਨ ਦਿਹਾੜੀ ਲਾ ਉਹ ਮੈਂ ਕਮਾਨ ਹੀ ਗਿਆ ਦਿਹਾੜੀ ਲਾਉਣ ਗਿਆ ਇੱਟਾ ਚੁੱਕ ਚੁੱਕ ਥੱਕ ਪਿਆ ਉਹਨਾਂ ਨੇ ਪੈਸੇ ਨਹੀਂ ਦਿੱਤੇ ਮੈਂ ਬਾਲਾ ਚੁੱਕ ਲਿਆ ਹੁਣ ਮੈਨੂੰ ਆਹ ਬਾਲਾ ਤੂੰ ਫੜ ਹੁਣ ਚੱਲਿਆ ਮੇਰੀ ਸੁਣ ਗੱਲ ਮੇਰੀ ਗੱਲ ਸੁਣ ਕੰਮ ਕਰ ਸਕੂਨ ਨਾਲ ਕੰਮ ਕਰ ਆਪਣੇ ਬੱਚਿਆਂ ਨੂੰ ਰਿਜ਼ਕ ਕਮਾ ਕੇ ਖਵਾ ਹੱਕ ਹਲਾਲ ਦਾ ਕਰ ਚੰਗਾ ਵਾਲਾ ਹੱਟਾ ਖੱਟਾ ਚੋਰੀਆਂ ਕਿਉਂ ਕਰਦਾ ਚੱਲ ਤੂੰ ਮੇਰੀ ਸੁਣ ਗੱਲ ਚੋਰੀ ਨਹੀਂ ਮੈਂ ਕੀਤੀ ਮੈਂ ਤਾਂ ਕੰਮ ਕਰਨ ਗਿਆ ਸੀ ਉਹ ਪੈਸੇ ਨਹੀਂ ਦਿੱਤੇ ਮੈਂ ਬਾਲਾ ਚੁੱਕ ਲਿਆ ਅੱਗੇ ਵੀ ਬੜੀਆਂ ਚੋਰੀਆਂ ਹੋਈਆਂ ਮੈਂ ਤੰਗ ਆਇਆ ਇਸ ਤੋਂ ਪਹਿਲਾਂ ਕਿ ਮੈਂ ਹੋਰ ਕੋਈ ਨਵਾਂ ਕੰਮ ਦਿਖਾਵਾਂ ਤੂੰ ਇੰਜ ਕਰ ਨਾ ਜਾ ਆ ਬਾਲਾ ਮੈਨੂੰ ਬੜਾ ਚੱਲ ਚੱਲ ਹੱਕ ਹਲਾਲ ਦਾ ਕਮਾ ਦਿਖਾ ਦੇ ਘਰ ਜਾਣਾ ਘਰੋਂ ਵੀ ਬਿਸਤੀ ਹੋ ਜਾਂਦੀ ਬਾਹਰ ਕੰਮ ਤੇ ਆਉਣਾ ਬਾਹਰ ਵੀ ਬਿਸਤੀ ਹੋ ਜਾਂਦੀ ਮੈਂ ਕੀ ਕਰਾਂ ਤੇ ਕਿੱਧਰ ਜਾਵਾਂ ਨਾ ਕੰਮ ਹੋ ਰਿਹਾ ਤੇ ਨਾ ਕੁਛ ਮੇਰਾ ਵੀ ਦਿਲ ਕਰਦਾ ਮੈਂ ਰਿਜ਼ਕੇ ਹਲਾਲ ਕਮਾਵਾਂ ਤੇ ਘਰ ਬੱਚਿਆਂ ਨੂੰ ਖਵਾਵਾਂ ਪਰ ਕੀ ਕਰਾਂ ਨਸੀਬ ਹੀ ਇਸ ਤਰ੍ਹਾਂ ਦੇ ਹੋ ਗਏ ਹਾਏ ਕੀ ਕਰਾਂ ਘਾਟਾ ਪੈ ਜਾਂਦਾ ਪਤਾ ਨੀ ਕੀ ਕਰਾਂ ਕਿੱਧਰ ਜਾਵਾਂ ਮੈਂ ਉਹ ਰੁਕ ਜਾ ਗੱਲ ਇਹਨੇ ਪੁੱਛੋ ਕੀ ਹੋਇਆ ਇਹਨਾਂ ਨੇ ਪੁੱਛੋ ਓ ਯਾਰ ਭਾਈ ਤੂੰ ਸੱਚ ਕਿਧਰੋਂ ਆ ਗਿਆ ਮੈਂ ਆ ਗਿਆ ਤੁਹਾਡੀ ਆਵਾਜ਼ ਬਾਹਰ ਤੱਕ ਜਾ ਰਹੀ ਬਾਹਰ ਤੱਕ ਜਾ ਰਹੀ ਓ ਯਾਰ ਮੈਂ ਸਵੇਰੇ ਗਿਆ ਕੰਮ ਤੇ ਚਲੇ ਗਿਆ ਕੰਮ ਤੇ ਮੈਂ ਕੰਮ ਤੇ ਚਲੇ ਗਿਆ ਮੈਂ ਕਿਹਾ ਯਾਰ ਮੈਨੂੰ ਤਿਆੜੀ ਤੇ ਰੱਖੋ ਅੱਛਾ ਉਹਨਾਂ ਤਿਆੜੀ ਤੇ ਰੱਖਿਆ ਮੈਂ ਇੱਟਾਂ ਚੁੱਕ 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 ਥੱਕ ਗਿਆ ਤੇ ਤਿਆੜੀ ਅਜੇ ਤੇਰੀ ਅੱਧੀ ਵੀ ਨਹੀਂ ਹੋਈ ਜੇ ਤੂੰ ਚੁੱਕ ਕਿਵੇਂ ਥੱਕ ਗਿਆ ਹੋਵੇ ਉਹ ਉਹਨਾਂ ਨੇ ਮੈਂ ਕਿਹਾ ਮੈਨੂੰ ਪੈਸੇ ਦਿਓ ਅੱਛਾ ਉਹਨਾਂ ਨੇ ਪੈਸੇ ਨਹੀਂ ਦਿੱਤੇ ਮੈਂ ਬਾਲਾ ਚੁੱਕ ਲਿਆ ਜਦੋਂ ਪੂਰੀ ਦਿਹਾੜੀ ਲਾਏਗਾ ਤਾਂ ਤੈਨੂੰ ਮਿਲਣਗੇ ਨਾ ਤੇ ਹੁਣ ਤੁਹਾਡੀ ਆਪਸ ਇਹ ਲੜਾਈ ਇਸ ਚੀਜ਼ ਦੀ ਆਹੋ ਕਹਿੰਦੀ ਪੈਸੇ ਲੈ ਕੇ ਮੈਂ ਇਹਦੇ ਲਈ ਮਿਹਨਤ ਕਰਨ ਜਾਂਦਾ ਕੋ ਕੰਮ ਹੀ ਨਹੀਂ ਠੀਕ ਹੁੰਦਾ ਜਿਹੜਾ ਕੰਮ ਕਰਨਾ ਉਸ ਚ ਕਾਟਾ ਪੈ ਜਾਂਦਾ ਇਹਦੇ ਨਹੀਂ ਤੰਗੀ ਹੋਵੇ ਤਾਂ ਕੰਮ ਲੱਭੇ ਇਹਨੂੰ ਹੁਣ ਤੂੰ ਕੀ ਕਰਨੀ ਮੈਂ ਚੱਲੀ ਪੇਕਿਆਂ ਦੇ ਜੋ ਮਰਜ਼ੀ ਕਰੇ ਭੁੱਖਾ ਮਰੇ ਜੋ ਮਰਜ਼ੀ ਕਰੇ ਮੈਨੂੰ ਕੋਈ ਪਰਵਾਹ ਨਹੀਂ ਤੂੰ ਜਾ ਰਹੀ ਹਾਂ ਜਾ ਓਏ ਨਾ ਜਾਈਂ ਓ ਨਾ ਜਾਈਂ ਓ ਖੁਦਾ ਦਾ ਨਾ ਓ ਯਾਰ ਰੋਕੇ ਨੋ ਮੇਰਾ ਇਹ ਹੀ ਹਿਸਾਬ ਕੋ ਓਏ ਕਿੱਧਰ ਓ ਨਾ ਜਾਈਂ ਮੇਰੀ ਗੱਲ ਸੁਣ ਓ ਯਾਰ ਕੰਮ ਕਰਨਾ ਸਿੱਖ ਬੁੱਢੀਆਂ ਬੇਗਮਾਂ ਕਰ ਇੰਜ ਨਹੀਂ ਰਹਿੰਦੀਆਂ ਅੱਛਾ ਇਹ ਕੰਮ ਕਰਨਾ ਪੈਣਾ ਘਰ ਦੀ ਜ਼ਿੰਮੇਵਾਰੀ ਤੇਰੀ ਏ ਪਾਪੜ ਵੇਚ ਲੈ ਕੋਈ ਕਬਾੜ ਦਾ ਕੰਮ ਕਰ ਲੈ ਕਿਤੇ ਠੇਲਾ ਲਾ ਲਾ ਕੋਈ ਫਰੂਟ ਵੇਚ ਲੈ ਕੋਈ ਸਬਜ਼ੀ ਵੇਚ ਲੈ ਕੋਈ ਦੁਕਾਨ ਮਾੜੀ ਚੰਗੀ ਖੋਲ ਲੈ ਇਹ ਰੋਜ਼ ਰੋਜ਼ ਨਿੱਕੀ ਨਿੱਕੀ ਚੀਜ਼ਾਂ ਚੁੱਕ ਕੇ ਇਕੱਠੀਆਂ ਕਰਨੀਆਂ ਫਾਇਦਾ ਕੋਈ ਨਹੀਂ ਕੰਮ ਕਰਨਾ ਪੈਣਾ ਉਹ ਕੰਮ ਤਾਂ ਹੁਣ ਮੈਂ ਕਰਾਂ ਸਹੀ ਯਾਰ ਪਰ ਨਾਲ ਕਰਾਉਣ ਵਾਲੀ ਚਲੀ ਗਈ ਮੈਂ ਹੁਣ ਕੀ ਕਰਾਂ ਉਹ ਕੀ ਕਰਾਵੇ ਤੇਰੇ ਉਹ ਭਾਂਡੇ ਧੋਵੇ ਘਰ ਦਾ ਖਿਆਲ ਰੱਖੇ ਕੀ ਕਰੇ ਜੀ ਬੰਦਾ ਯਾਰ ਤੋਜੋ ਕਰ ਗੱਲ ਤੇ ਫਿਰ ਨਹੀਂ ਤੇ ਫਿਰ ਉਹ ਰਹਿਣ ਦੇ ਨੂੰ ਆਉਣੇ ਘਰ ਰਹਿਣ ਦੇ ਤੂੰ ਆਪਣਾ ਕਮਾਈ ਜਾ ਸੋਖਾ ਹਾਲ ਆ ਰਹਿਣ ਤੇ ਫਿਰ ਆ ਉਹ ਮੈਂ ਮੇਰੀ ਗੱਲ ਸੁਣੋ ਮੈਂ ਵੀ ਚੱਲਾਂ ਮੈਂ ਵੀ ਚੱਲਾਂ ਉਹ ਮੇਰੀ ਗੱਲ ਸੁਣ ਯਾਰ ਤੂੰ ਹੀ ਜਾ ਰਿਹਾ ਓਏ ਮੈਂ ਹੁਣ ਕਿੱਧਰ ਜਾਵਾਂ ਛੱਡ ਕੇ ਚਲੀ ਗਈ ਐ ਮੇਰੀ ਹਾਂ ਸ਼ਾਸਤਾ ਬੇਟਾ ਤੂੰ ਕੱਲੀ ਅੱਜ ਅੱਬ
ਬਾਬਾ ਜੀ ਕੀ ਕਰਾਂ ਕੱਲੀ ਹੋਣਾ ਵਾ ਮੈਨੂੰ ਤਾਂ ਉਹਨੇ ਬੰਦੇ ਨੂੰ ਜ਼ਲੀਲ ਕਰ ਦਿੱਤਾ ਪਤਾ ਨਹੀਂ ਤੁਸੀਂ ਕੀ ਵੇਖ ਕੇ ਉਹਦੇ ਨਾਲ ਵਿਆਹ ਕੀਤਾ ਸੀ ਮੇਰਾ ਪੁੱਤ ਦੇਖਿਆ ਤੇ ਰਿਸ਼ਤਾ ਚੰਗਾ ਸੀ ਲੇਕਿਨ ਕਾਸ਼ ਕੇ ਵਾਲਦੈਨ ਆਪਣੀ ਔਲਾਦ ਵਾਸਤੇ ਜਦੋਂ ਵੀ ਰਿਸ਼ਤਾ ਤੈਅ ਕਰਨ ਇਹ ਦੇ ਲੈਣ ਕਿ ਬੱਚਾ ਦੋ ਵਕਤ ਦੀ ਰੋਟੀ ਕਮਾ ਕੇ ਹੱਕ ਹਲਾਲੀ ਲੈ ਕੇ ਆ ਸਕਦਾ ਘਰ ਅਤੇ ਫਿਰ ਰਿਸ਼ਤਾ ਤੈਅ ਕਰਨਾ ਚਾਹੀਦਾ ਬੇਟਾ ਮੇਰੇ ਕੋਲ ਗਲਤੀ ਹੋ ਗਈ ਆ ਕਾਸ਼ ਕੇ ਇਹ ਚੀਜ਼ਾਂ ਸਾਰੀਆਂ ਪਹਿਲੇ ਮੈਂ ਦੇਖੀਆਂ ਹੁੰਦੀਆਂ ਲਓ ਜੀ ਨਾਜ਼ਰੀਨ ਅੱਜ ਦੀ ਸਟੋਰੀ ਬਣਾਉਣ ਦਾ ਸਾਡਾ ਮਕਸਦ ਇਹੋ ਸੀ ਕਿ ਜਦੋਂ ਵੀ ਧੀ ਪੁੱਤ ਦਾ ਰਿਸ਼ਤਾ ਕਰੋ ਉਹਦੇ ਇਹ ਦੇ ਲਿਆ ਕਰੋ ਕਿ ਜਿਹੜੇ ਤੁਸੀਂ ਰਿਸ਼ਤਾ ਕਰਨ ਜਾ ਰਹੇ ਜੇ ਉਹ ਅੱਛੇ ਲੋਕ ਨੇ ਆਇਆ ਕਿ ਮੁੰਡਾ ਨਸ਼ਾ ਤਾਂ ਨਹੀਂ ਕਰਦਾ ਮਿਹਨਤ ਮਜ਼ਦੂਰੀ ਕਰਦਾ ਦੋ ਟਾਈਮ ਦੀ ਰੋਟੀ ਕਮਾ ਕੇ ਲਿਆ ਕੇ ਘਰ ਖਵਾ ਸਕਦਾ ਬੱਚੀ ਨੂੰ ਅਤੇ ਫਿਰ ਰਿਸ਼ਤਾ ਤੈਅ ਕਰਿਆ ਕਰੋ ਨਾਜ਼ਰੀਨ ਸਟੋਰੀ ਬਣਾਉਣਾ ਹਮੇਸ਼ਾ ਸਾਡਾ ਕੋਈ ਨਾ ਕੋਈ ਮਕਸਦ ਹੋਇਆ ਜਿੰਨੀਆਂ ਵੀ ਸਟੋਰੀਆਂ ਅੱਜ ਤੱਕ ਲੈ ਕੇ ਆਏ ਉਹਨਾਂ ਦਾ ਮਕਸਦ ਇਹੀ ਸੀ ਕਿ ਤੁਹਾਨੂੰ ਅਵੇਅਰਨੈਸ ਦਿੱਤੀ ਜਾਵੇ ਤੁਹਾਨੂੰ ਦੱਸਿਆ ਜਾਵੇ ਕਿ ਸਾਡੇ ਅੱਜ ਦੇ ਦੌਰ ਵਿੱਚ ਕੀ ਹੋ ਰਿਹਾ ਸਾਡੇ ਮਾਸ਼ਰੇ 'ਚ ਕੀ ਹੋ ਰਿਹਾ ਔਰ ਉਹ ਸਟੋਰੀਆਂ ਜਿਹੜੀਆਂ ਅਸੀਂ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਹਾਂ ਇਹਦੇ ਨਾਲ ਦੋ ਸਾਨੂੰ ਇਜਾਜ਼ਤਾਂ ਦੇਖਦੇ ਰਹਿਣਾ 92.3 TV ਅੱਲਾ ਨਿਗਹਿਬਾਨ ਪਾਕਿਸਤਾਨ ਜ਼ਿੰਦਾਬਾਦ ਲਾਈਕ ਔਰ ਸਬਸਕ੍ਰਾਈਬ ਜ਼ਰੂਰ ਕਰ ਛੱਡਿਆ ਬਹੁਤ ਸ਼ੁਕਰੀਆ